बहुत ही सत्कारयोग कच्चे मुलाजम साथियों, धरना अपना चली जाता है। टैंकी वाला एक्शन खुराना पिंड संगरूर चलता रहूगा अपनी मंग तक। कल शाम 3-4 बजे तो मीह पई जाता, लगातार मीह पै रहा, जिन्हों झड़ी कह दें, झड़ी लगी हुई है। तो हूँ थोड़ी बारिश शुरू की आ, सो हूँ मतलब सारा समान भिज गया, असी सैट करे। मैं सोचा चलो दो शब्द आप साझे कर लिए अपने साथियों। सो दोस्तों देखो, अपना इतने बैठना कोई शौक नहीं है, पंजाब सरकार की आप कोई भंडी प्रचार करने वास्ते भी नहीं आए, आप किसी की शह पर भी नहीं बैठे। असी शुद्ध बुद्धा वाले पढ़े लिखे अपनी मंग नूं समझण वाले इंसान आ। असी किसी के मंगर लग के आने वाले नहीं है, असी कोई जोश चा के उई है ना खौरू पाने वाले लोग नहीं, ना ही असी उस सरकार की भंडी प्रचार करना जिहड़ी सरकार नूं असी अपने हत्थी बनाया। असी वोटां आप पाईआं पवाईआं, प्रचार करिया लोकल लीडर साहबां, लोकल MLA साहब सानू बाय फेस बाय नेम वगैरह जाणदे आ, सानू सारिआं नूं 12,000-13,000 जिन्ने भी असी 8,736 जिन्ने भी मतलब वर्क किया जिन्हां ने। सो देखो इस करके ना साडी मंग जायज आ। जे कोई साथी कई बार किते कोई मतलब समाज दे विच्चों कारकुन कोई समाजक कोई प्रोफेसर अफसर कोई भी ये कहिंदा वी इह गलत बैठे ने, इन्हां दी क्वालिफिकेशन पूरी नहीं हैगी, जां इह सरकार नूं तंग कर रहे ने, तां साडे नाल किते भी किसे भी प्लेटफार्म ते आ के बहस कर सकदा। असी उस मंग लई लड़ रहे हां जिहड़ी असी आप मंग नहीं मनवा रहे, जिहड़ी सरकार ने साडे सानू आप रखी साडे सामने वी असी तुहानू आ दे सकदे हां। असी झटपट जैस कीती, असी सरकार ने जिहड़ा कहा वी तुहानू आ पक्का कर रहे हां इस तरीके नाल, असी कहा जी कर दो। उहदे वास्ते उन्हां ने डाकूमेंट मतलब तैयार किए, नोटिफिकेशन होया, पॉलिसी बनी, वेरीफिकेशन होईयां, फिर ऑर्डर तैयार होने का भी कागजी कार्रवाई सारी हुई। असी उतो भज्जे नहीं, पर पंजाब सरकार पिछों आके साने नाल मतलब कुछ जमचा करके जिहदे करके सानू यह एक्शन करना पिया। सो किते ना किते साथी कई बार ये कहिंदे सुनदे समझदे नजर आउंदे आ सानू भी ऐ ना करो, अगे देख लो, ऐ कर लो। देखो ये साड़ी मान सत्कार की लड़ाई है 8,736 कच्चे मुलाजमान की। पंजाब सरकार ने हुब के जोर ला ला के पक्का अनाउ करन दा सानू अनाउंसमेंट की, वह साढ़े मन च गल्लां ने भी असी किवें फील किया उन्हां नूं साढ़े समाज च साढ़े परिवारां च रिश्तेदारां च, ते ओ लेवल ओ टैग जिहड़ा साढ़े ते लग्गिया ते ओ टैग हुण साढ़े तों खुंझदा नज़र आ रहा, रेगूलर प्रोपर कर नहीं रही सरकार। तां असीं अपनी आवाज़ उठा सकते हैं, लोकतंत्री राज है, इत्थे हर कोई अपनी मंग लई प्रति आवाज़ उठा सकता है, ते साडी आवाज़ तां मतलब जायज़ हैगी। साड़ी पॉलिसी बनी, बाहर आई कागजां च, हुण भी पई आ विधानसभा दे इजलास दे विच गवर्नर साहब दे वल्लों बकायदा मतलब साडा बजट अनाउंस किया गया। सो इन्नियां गल्लां होण दे बावजूद जून महीने च जदों सानू ऑर्डर मिलने सी प्रोपर लाभ दिंदे तहत, ते ओह मौके ते कह दिता जांदा वी ऑर्डर नहीं मिलदे जी, लो जी हुण तनखाह मिलूगी। तुसीं इक देखो आम पढ़े लिखे इंसान ते जिहदा नाम थे सारा समाज चलिया गया होवे पक्के होण दा, ते उहते की बीतूगी। ते फिर अपनी आपां मंग तां उठा ही सकदे आं, आपां सरकार दे खिलाफ लोकतंत्री राज है, उह गल नूं उठा सकदे आं। सोशल मीडिया ते अजकल सारा कुछ हैगा, आपां मतलब सरकार नूं आए मतलब आई तां नहीं हैगा भी हां जी तुसीं कह दिओ भी जिवें कहिंदे कहिंदे आ भी जद चाहे ज्यों चिड़िए जद चाहे मर चिड़िए वाली गल हो जांदी आ, उह नहीं हैगी भी सरकार जदों कह दे भी हां जी हुण तुसीं पक्के, फिर कह दे नहीं जी तुसीं पक्के नहीं, हुण तुहाडी तनखाह दा वाधा, फिर तां इह भी कह देणगे भी नहीं जी तनखाह इन्नी वध नहीं जी, ऐदू अद्धी वध। सो इस करके साथियों साडा संघर्ष है जिहड़ा उह जायज़ आ। ਜਿਹੜੇ ਨੂੰ ਵੀ ਕਿਸੇ ਨੂੰ ਪ੍ਰੋਬਲਮ ਲੱਗਦੀ ਹੈ ਸਾਡੇ ਸੰਘਰਸ਼ ਤੋਂ, ਸਾਡੇ ਨਾਲ ਆ ਕੇ ਗੱਲ ਕਰ ਸਕਦਾ, ਬੈਠ ਸਕਦਾ ਆ ਕੇ, ਅਤੇ ਸਾਡੀ ਸਰਕਾਰ ਦੇ ਹਿੱਸੇ ਦੇ ਵਿੱਚ ਸਰਕਾਰ ਦੇ ਵਿੱਚ ਬਹੁਤ ਸਾਰੇ ਨੁਮਾਇੰਦਿਆਂ ਨਾਲ ਗੱਲ ਹੋਈ ਆ। ਅਸੀਂ 25-26 ਦਿਨ ਹੋ ਗਏ ਬੈਠਿਆਂ ਨੂੰ, ਅਸੀਂ ਕਿਹੜਾ ਕਿਸੇ ਨਾਲ ਵੀ ਗੱਲ ਨਹੀਂ ਕਰੀ। ਸਰਕਾਰ ਦੇ ਖੁਦ MLA ਸਹਿਮਾਨ, ਇੱਥੋਂ ਤੱਕ ਕਿ ਮੰਤਰੀ ਸਹਿਮਾਨ ਵੀ ਮੰਨਦੇ ਆ ਵੀ ਯਾਰ ਆਹ ਕੀ ਹੋ ਗਿਆ, ਤੁਹਾਡੇ ਨਾਲ ਤਾਂ ਧੱਕਾ ਹੋ ਗਿਆ, ਤੁਹਾਡੇ ਨਾਲ ਤਾਂ ਮਜ਼ਾਕ ਹੋ ਗਿਆ, ਵੀ ਇਹ ਤਾਂ ਗਲਤ ਹੋ ਗਿਆ ਯਾਰ, ਵੀ ਤੁਸੀਂ ਹੁਣ ਮਤਲਬ ਸਰਕਾਰ ਵਾਲਾ ਬੰਦਾ ਸਾਹਮਣੇ ਤਾਂ ਨਹੀਂ ਆ ਸਕਦਾ, ਪਰ ਤੁਹਾਡੀ ਜਾਇਜ਼ ਮੰਗ ਆ, ਹਰੇਕ ਕਹਿੰਦਾ ਸਾਨੂੰ। ਸੋ ਦੋਸਤੋ ਆਪਣੀ ਜਾਇਜ਼ ਮੰਗ ਦੇ ਲਈ ਆਪਾਂ ਬੈਠੇ ਹਾਂ। ਸਰਕਾਰ ਨੂੰ ਦੇਖੋ ਜਿੱਤਿਆ ਨਹੀਂ ਜਾ ਸਕਦਾ, ਹਰਾਇਆ ਨਹੀਂ ਜਾ ਸਕਦਾ, ਅਸੀਂ ਆਪਣੀ ਮੰਗ ਉਠਾ ਸਕਦੇ ਹਾਂ। ਸਰਕਾਰ ਚਾਹੇ ਤਾਂ ਪੰਜਾਬ ਨੂੰ ਬੰਦ ਕਰ ਸਕਦੀ ਹੈ, ਇੱਥੋਂ ਦੀ ਹਵਾ ਪਾਣੀ ਬੰਦ ਕਰ ਸਕਦੀ ਹੈ, ਸਰਕਾਰ ਕੋਲ ਮਸ਼ੀਨਰੀ ਕਰਨਾ ਹੈ ਭਾਈ, ਪਾਵਰ ਹੈ, ਪਰ ਆਪਣੀ ਮੰਗ ਦੇ ਉਠਾਉਣ ਦੇ ਲਈ ਅਸੀਂ ਆਹ ਟੈਂਕੀ ਵਾਲਾ ਐਕਸ਼ਨ ਚੁਣਿਆ, ਇਹਨੂੰ ਕੰਟੀਨਿਊ ਚਲਾਵਾਂਗੇ। ਅਸੀਂ ਧਰਨੇ ਨੂੰ ਹਰ ਰੋਜ਼ ਸਿੱਖ ਰਹੇ ਹਾਂ, ਹਰ ਰੋਜ਼ ਯੋਜਨਾ ਬਣਾ ਰਹੇ ਹਾਂ ਨਵੀਂ ਤੋਂ ਨਵੀਂ, ਵੀ ਇਹਨੂੰ ਹੋਰ ਵਧੀਆ ਤਰੀਕੇ ਨਾਲ ਕਿਵੇਂ ਚਲਾਇਆ ਜਾ ਸਕੇ। ਸਾਡੇ ਬੀ ਪਲਾਨ ਵੀ ਬਣ ਚੁੱਕੇ ਨੇ, ਹੁਣ ਜੇ ਕਿਸੇ ਕਾਰਨ ਕਰਕੇ ਇਸ ਟੈਂਕੀ ਐਕਸ਼ਨ ਨੂੰ ਸਰਕਾਰ ਪ੍ਰਭਾਵਿਤ ਕਰਨ ਦੀ ਕੋਸ਼ਿਸ਼ ਕਰੂਗੀ, ਤਾਂ ਸਾਡੇ ਬਹੁਤ ਸਾਰੇ ਮੁੰਡੇ ਕੁੜੀਆਂ ਅਸੀਂ ਹੋਰ ਤਿਆਰ ਕਰੇ ਨੇ, ਹੋਰ ਟੈਂਕੀਆਂ ਸਾਡੇ ਸਾਹਮਣੇ ਬਥੇਰੀਆਂ ਨੇਗੀਆਂ, ਹੋਰ ਟਾਵਰ ਸਾਡੇ ਸਾਹਮਣੇ ਬਥੇਰੇ ਨੇਗੇ, ਹੋਰ ਸਾਡੇ ਕੋਲ ਜਿਹੜੀ ਹੈਗੀ ਹੈ ਕਾਫਲੇ, ਸਾਡੇ ਕੋਲ ਕਮੇਟੀਆਂ, ਸਾਡੇ ਕੋਲ
ਐਕਸ਼ਨ ਕਮੇਟੀਆਂ ਹੈਗੀਆਂ ਨੇ ਜਿਹੜੀਆਂ ਨਾਲ ਦੀ ਨਾਲ ਫੇਰ ਕਾਰਵਾਈ ਪਾਉਣਗੀਆਂ ਜੇ ਸਾਡੇ ਇਸ ਐਕਸ਼ਨ ਨੂੰ ਪ੍ਰਭਾਵਿਤ ਕਰਦੀ ਹੈ ਸਰਕਾਰ। ਮਤਲਬ ਅਸੀਂ ਸਰਕਾਰ ਨੂੰ ਹੁਣ ਐਂ ਨਹੀਂ ਭੱਜਣ ਦੇਣਾ ਵੀ ਹਾਂਜੀ ਤੁਸੀਂ ਤੁਹਾਡੇ 'ਤੇ ਮਸ਼ੀਨਰੀ ਕਰਨ ਦਾ ਪ੍ਰੈਸ਼ਰ ਪ੍ਰਸ਼ਾਸਨ ਪ੍ਰੈਸ਼ਰ ਪਾ ਜੇ ਅਤੇ ਤੁਹਾਨੂੰ ਐਂ ਦਬਾ ਦੇ ਤੁਹਾਡੀ ਆਵਾਜ਼ ਨੂੰ ਐਂ ਨਹੀਂ ਦਬਣ ਦੇਣਾ। ਹੁਣ ਅਸੀਂ ਸਾਡੇ ਬੀ ਪਲਾਨ ਸਾਡੇ ਜਿਹੜੇ ਹੈਗੇ ਨੇ ਸਾਥੀ ਉਹ ਤਿਆਰ ਨੇ ਨਾਲ ਦੀ ਨਾਲ ਜਿੱਥੇ ਵੀ ਸਾਨੂੰ ਲੋੜ ਪਊਗੀ ਸ਼ਹਿਰ ਚੇਂਜ ਹੋ ਜੂਗਾ ਵੱਧ ਤੋਂ ਵੱਧ ਕੁਛ ਵੀ ਹੈ ਮਤਲਬ ਅਸੀਂ ਕੰਟੀਨਿਊ ਚਲਾਵਾਂਗੇ ਜਿੰਨਾ ਚਿਰ ਸਰਕਾਰ ਸਾਡੇ ਨਾਲ ਟੇਬਲ 'ਤੇ ਬੈਠ ਕੇ ਸਾਡਾ ਮਸਲਾ ਹੱਲ ਨਹੀਂ ਕਰਦੀ। ਸਾਡਾ ਮਸਲਾ ਸਿਰਫ ਛੋਟਾ ਜਿਹਾ ਬਿਲਕੁਲ ਛੋਟਾ ਜਿਹਾ ਸਾਰਾ ਕੁਛ ਤਿਆਰ ਪਿਆ ਪੋਲਿਸੀ ਬਣੀ ਹੋਈ ਹੈ ਵੈਰੀਫਿਕੇਸ਼ਨਾਂ ਹੋਈਆਂ ਪਈਆਂ ਨੇ ਸਾਡੇ ਆਈ ਡੀ ਦੇ ਵਿੱਚ ਰੈਗੂਲਰ ਦੇ ਔਰਡਰ ਭੇਜਣੇ ਨੇ ਜਿਹਦੇ ਵਿੱਚ ਸਿਰਫ ਇਹ ਲਿਖਿਆ ਹੋਵੇ ਵੀ ਇਹਨਾਂ ਨੂੰ ਪੇ ਸਕੇਲ ਆ ਦਿੱਤਾ ਜਾਂਦਾ ਉਹ ਕਿੰਨੇ ਹੀ ਹੋਵੇ 2400 ਵਾਲਾ 2500 ਵਾਲਾ ਉਹਦੇ ਵਿੱਚੋਂ ਇਹਨਾਂ ਦਾ ਈ ਪੀ ਐੱਫ ਕੱਟ ਕੇ 10% ਇਹਨਾਂ ਦੇ ਖਾਤੇ 'ਚ ਇੰਨੀ ਤਨਖਾਹ ਪਊਗੀ। ਇਹਨਾਂ ਦਾ ਪ੍ਰਵੇਸ਼ਨ ਅੱਜ ਤੋਂ ਲਾਗੂ ਹੁੰਦਾ ਗਾ ਫਿਰ ਉਦੋਂ ਬਾਅਦ ਡੀ ਏ ਟੀ ਏ ਜਿੰਨਾ ਲੱਗਣਾ ਸਾਡੇ 'ਤੇ ਉਹ ਸਾਰਾ ਵਿੱਚ ਲਿਖਿਆ ਹੋਵੇ ਬਕਾਇਦਾ ਉਹਦੇ ਵਿੱਚ ਸੀ ਐੱਸ ਆਰ ਰੂਲ ਲਾਗੂ ਹੋਣਗੇ ਜਦੋਂ ਰਿਟਾਇਰ ਹੋਣਗੇ ਜਿਹੜੀ ਪੈਨਸ਼ਨ ਪੰਜਾਬ ਦੇ ਵਿੱਚ ਚੱਲਦੀ ਉਹ ਮਿਲੂਗੀ ਇਹ ਸਾਰੀਆਂ ਗੱਲਾਂ ਉਹਦੇ ਵਿੱਚ ਲਿਖੀਆਂ ਹੋਣ। ਅਸੀਂ ਧਰਨਾ ਛੱਡ ਕੇ ਚਲਾ ਜਾਵਾਂਗੇ ਪੰਜਾਬ ਸਰਕਾਰ ਦੀ ਨੂੰ ਜੇ ਅਸੀਂ ਪਹਿਲਾਂ ਬਣਾਇਆ ਤਾਂ ਅੱਜ ਵੀ ਵਾਹ ਵਾਹ ਕਰਕੇ ਚਲੇ ਜਾਵਾਂਗੇ ਸਿਰਫ ਸਾਨੂੰ ਇਹ ਗੱਲਾਂ ਚਾਹੀਦੀਆਂ ਨੇ। ਅਸੀਂ ਇਹ ਨਹੀਂ ਕਹਿੰਦੇ ਹੁੱਬ ਕੇ ਵੀ 35,000 ਦਿਓ 36,000 ਦਿਓ ਸਾਨੂੰ ਤਾਂ 2500 ਦਾ ਸਕੇਲ ਦੇ ਦਿਓ। ਆਪਣੇ ਤੁਸੀਂ ਆਪ ਹੀ ਸਾਡਾ ਨਵਾਂ ਕਾਡਰ ਤਿਆਰ ਕਰਿਆ ਨਵੀਂ ਪੋਸਟ ਤਿਆਰ ਕਰੀ ਹੈ ਨਵੀਂ ਸਾਡਾ ਸਕੇਲ ਤਿਆਰ ਕਰ ਸਕਦੇ ਹੋ। ਸਰਕਾਰ ਕੀ ਨਹੀਂ ਕਰ ਸਕਦੀ ਜੇ ਸਰਕਾਰ ਬਹਾਨੇ ਜੇ ਲਾਵੇ ਵੀ ਉਹ ਵਿੱਤ ਵਿਭਾਗ ਨਹੀਂ ਮੰਨਦਾ ਜੀ ਪਰਸੋਨਲ ਨਹੀਂ ਮੰਨਦਾ ਜੀ ਸਰਕਾਰ ਤੋਂ ਵੱਡਾ ਕੋਈ ਨਹੀਂ ਹੈਗਾ ਐਨਕ ਤਾਂ ਅਸੀਂ ਵੀ ਜਾਣਦੇ ਹਾਂ ਮੁੱਖ ਮੰਤਰੀ ਪੰਜਾਬ ਸਿੱਖਿਆ ਮੰਤਰੀ ਪੰਜਾਬ ਇਹਨਾਂ ਤੋਂ ਵੱਡਾ ਕੋਈ ਨਹੀਂ ਹੈਗਾ ਮੰਤਰੀ ਮੰਡਲ ਤੋਂ ਵੱਡਾ ਕੋਈ ਨਹੀਂ ਹੈਗਾ ਮੰਤਰੀ ਮੰਡਲ ਨੇ ਅੱਗੇ ਬਣਾਉਣਾ। ਸੋ ਸਾਰੀਆਂ ਗੱਲਾਂ ਅਸੀਂ ਸਮਝਦੇ ਹਾਂ। ਸੂਬਾ ਕਮੇਟੀ ਦੀ ਕੱਲ੍ਹ ਮੀਟਿੰਗ ਸੀ ਸਾਰੇ 8736 ਦੇ ਕੱਚੇ ਵਰਗ ਨੂੰ ਅਸੀਂ ਅਪੀਲ ਕੀਤੀ ਹੈ ਵੀ ਸਾਨੂੰ ਖਰਚਾ ਚਲਾਉਣ ਦੀ ਇੱਥੇ ਫੰਡ ਦੀ ਲੋੜ ਹੈ। ਫੰਡ ਤੁਸੀਂ ਆਪਣੇ ਡਿਸਟ੍ਰਿਕਟ ਲੈਵਲ 'ਤੇ ਇਕੱਠਾ ਕਰਨਾ ਜ਼ਿਲ੍ਹਾ ਪ੍ਰਧਾਨਾਂ ਬਲਾਕ ਪ੍ਰਧਾਨਾਂ ਦੀ ਜਿਵੇਂ ਵੀ ਕਮੇਟੀ ਤੁਹਾਡੇ ਤੋਂ ਫੰਡ ਕਲੈਕਟ ਕਰਦੀ ਹੈ ਉਵੇਂ ਫੰਡ ਮੰਗਣਾ ਗਾ। ਕੁਛ ਜ਼ਿਲ੍ਹੇ ਇਹੋ ਜਿਹੇ ਨੇ ਜਿਨ੍ਹਾਂ ਤੋਂ ਅਸੀਂ ਡਾਇਰੈਕਟ ਫੰਡ ਮੰਗਾਂਗੇ ਗੁਰਿੰਦਰ ਸੋਹੀ ਜੀ ਦਾ ਨੰਬਰ ਅਸੀਂ ਗੂਗਲ ਪੇ ਨੰਬਰ ਜਾਰੀ ਕਰਾਂਗੇ ਅਤੇ ਉਹ 2-3 ਜ਼ਿਲ੍ਹੇ ਨੇ ਜਿਹੜੇ ਸਾਨੂੰ ਡਾਇਰੈਕਟ ਫੰਡ ਭੇਜਣ ਕਿਉਂਕਿ ਉਹਨਾਂ ਦੀ ਜ਼ਿਲ੍ਹਾ ਬੋਡੀ ਸਾਡੇ ਕੋਲ ਪ੍ਰੋਪਰ ਤਿਆਰ ਨਹੀਂ ਕੀਤੀ ਹੋਈ। ਸੋ ਸਾਥੀਓ ਇਹਨਾਂ ਗੱਲਾਂ ਨੂੰ ਪ੍ਰਵਾਨ ਕਰਿਓ। ਦੇਖੋ ਲੜਨਾ ਝਗੜਨਾ ਨਹੀਂ ਕਿਸੇ ਨਾਲ ਮੰਦਾ ਨਹੀਂ ਬੋਲਣਾ ਕੋਈ ਕਿਤੇ ਮਰਜ਼ੀ ਕੁਛ ਆਪਣੀ ਸੁੱਧ ਬੁੱਧ ਦੇ ਨਾਲ ਕੁਛ ਬੋਲੀ ਜਾਵੇ। ਦੇਖੋ ਆਪਾਂ ਉਹਦੇ ਵਿੱਚ ਢੰਗ ਨਹੀਂ ਉਡਾਉਣੀ ਹੈ ਨਾ। ਆਪਣੇ ਸਾਥੀ ਬਹੁਤ ਸਾਰੇ ਸਰਕਾਰ ਦੇ ਨਾਲ ਵੀ ਵਰਕ ਕਰ ਰਹੇ ਨੇ ਗੱਲ ਕਰ ਰਹੇ ਨੇ। ਚਲੋ ਦੇਖੋ ਸਰਕਾਰਾਂ ਨਾਲ ਅਸੀਂ ਵੀ ਨਹੀਂ ਟੇਬਲ ਤੋਂ ਭੱਜੇ ਜਦੋਂ ਜਦੋਂ ਸਾਨੂੰ ਸਰਕਾਰ ਨੇ ਬੁਲਾਇਆ ਅਸੀਂ ਗਏ ਹਾਂ। 10 ਤਰੀਕ ਨੂੰ ਫਿਰ ਜਾਵਾਂਗੇ ਸਾਡੀ ਪ੍ਰਾਪਤੀ ਹੋਵੇ। ਪ੍ਰਾਪਤੀ ਦੀ ਸਾਡੀ ਮਤਲਬ ਕਾਮਨਾ ਵੀ ਕਰਿਓ ਅਤੇ ਸਹਿਯੋਗ ਵੀ ਕਰਿਓ। ਜਿਹੜੇ ਅੱਗੇ ਐਕਸ਼ਨ ਆਉਣਗੇ ਉਹਨਾਂ ਦੇ ਵਿੱਚ ਸਹਿਯੋਗ ਕਰਿਓ। ਲਗਾਤਾਰ ਸੋਸ਼ਲ ਮੀਡੀਆ 'ਤੇ ਆਪਣੀ ਮੰਗ ਨੂੰ ਉਭਾਰਿਓ। ਆਪਣੀ ਮੰਗ ਨੂੰ ਉਭਾਰਨਾ ਵੀ ਅਸੀਂ ਕੌਣ ਹਾਂ, ਸਾਡੇ ਨਾਲ ਕਿਵੇਂ ਧੱਕਾ ਹੋਈ ਜਾਂਦਾ, ਸਾਡੀ ਕੀ ਮੰਗ ਹੈ, ਸਾਨੂੰ ਸਰਕਾਰ ਕੀ ਦੇਵੇ। ਸੋ ਫੰਡ ਵਾਲੀ ਗੱਲ ਨੂੰ ਧਿਆਨ 'ਚ ਰੱਖਿਓ। ਐਪਰੀਸ਼ੀਏਟ ਕਰਿਓ ਧਰਨੇ ਵਾਲਿਆਂ ਨੂੰ ਕਿਉਂਕਿ ਤੁਹਾਡੇ ਹੌਸਲੇ ਨਾਲ ਹੀ ਆ। ਅਤੇ ਅੱਗੇ ਜਿਵੇਂ ਛੋਟੇ ਪ੍ਰੋਗਰਾਮ ਦਿੱਤੇ ਗਏ ਨੇਗੇ MLA ਸਾਹਿਬ ਨੂੰ ਮਿਲਣਾ, ਉਹਨਾਂ ਨਾਲ ਗੱਲ ਕਰਨੀ, ਉਹਨਾਂ ਨੂੰ ਵੋਟਾਂ ਪਾਈਆਂ ਦਾ ਅਹਿਸਾਸ ਕਰਾਉਣਾ, ਸਾਡੀ ਮੰਗ ਨੂੰ ਅਧੂਰਾ ਛੱਡ ਜਾਣ ਦਾ ਅਹਿਸਾਸ ਕਰਾਉਣਾ। ਸੋ ਇਹ ਸਾਰੀਆਂ ਗੱਲਾਂ 'ਤੇ ਪਹਿਰਾ ਦਿਓ। ਬਹੁਤ ਬਹੁਤ ਧੰਨਵਾਦ ਜੀ।